आज दोस्तों ਤੁਹਾਨੂੰ ਅੱਜ ਕੈਨੇਡਾ ਦੇ ਵਿੱਚ ਬਰਫ਼ ਦਾ ਤੂਫਾਨ ਵਿਖਾਈਏ। ਸੋ ਇਟਸ 9:41 9:41 ਹੋ ਗਏ ਆ ਤੇ ਵਿੰਟਰ ਸਟਾਰਮ ਵਾਰਨਿੰਗ ਹੈਗੀ ਅੱਜ ਤੇ -7 ਡਿਗਰੀ ਸੈਲਸੀਅਸ ਆ, ਲੋਐਸਟ -16 ਜਾ ਸਕਦਾ ਤੇ ਫੀਲਸ ਲਾਈਕ ਕਿੰਨਾ ਆ ਉਹ ਵੇਖਦੇ ਆ। ਤੇ ਵਿੰਡ ਇਹਨੂੰ -20 ਡਿਗਰੀ ਸੈਲਸੀਅਸ ਬਣਾ ਰਹੀ ਆ ਕਿ ਇਹ -20 ਜਿੰਨੀ ਠੰਡ ਮਹਿਸੂਸ ਹੋਊਗੀ ਅਗਰ ਕੋਈ ਰਸਤੇ 'ਚ ਤੁਰਦਾ ਜਾਂਦਾ ਪਿਆ। ਜਾਂ ਤੁਸੀਂ ਬਾਹਰ ਵੇਖ ਸਕਦੇ ਹੋ ਰਾਤ ਦੀ ਬਰਫ਼ ਪਈ ਆ। ਤੇ ਹੁਣ ਅਸੀਂ ਕਾਰ ਸਟਾਰਟ ਕਰਨੀ ਆ ਕੋਲਡ ਸਟਾਰਟ ਵਿੰਟਰ ਵਿੱਚ। ਫੀਲਸ ਲਾਈਕ -20 ਤੇ ਟੈਂਪਰੇਚਰ ਐਕਚੁਅਲ 'ਚ -7 ਹੈਗਾ। ਤੇ ਜਿਹਨੇ ਬੂਟ ਨਹੀਂ ਖ਼ਰਾਬ ਕਰਨੇ ਉਹ ਇਸ ਤਰ੍ਹਾਂ ਦਾ ਸ਼ਵਲ ਨਾਲ ਲੈ ਲਓ ਤੇ ਮਾੜੀ ਮਾੜੀ ਆਪਣੇ ਜੋ ਰਾਹ ਕਲੀਅਰ ਕਰਦੇ ਚੱਲੋ। ਉਧਰ ਗੱਡੀ ਫਸ ਗਈ ਲੱਗਦਾ ਵੀਰ ਦੀ, ਅੜ ਗਈ ਵੀਰ, ਪੰਗਾ ਹੀ ਆਏ। ਬਰਫ਼ ਵੀ ਕਹਿੰਦੀ ਅੱਜ ਮੈਂ ਹੀ ਆ। ਕਿਹੜੀ ਉਹਨੂੰ ਤਾਂ ਕਰਦਾ ਕੋਈ ਨਹੀਂ, 1 ਮਿੰਟ ਉਹ ਇਹ ਆਪਾਂ ਸਾਫ਼ ਕਰੀ ਆਪਣੀ ਉਹ ਉੱਧਰ ਜਾਉਂ ਥੋੜਾ ਨਾ ਡਰਾਈਵਰ ਦੇ ਆਪਣੇ ਦਾ ਭੈਣ ਹੈਗੀ ਬੜੀ ਚੱਲ ਵੀ ਹੁਣ ਕਿਦਾਂ ਡਰਾਈਵਰ ਦੇ ਕੱਚੇ ਪੈਟਰੋਲ ਆਫ ਹੋਇਆ ਕਿੱਥੋਂ ਆ ਟਰਾਈ ਕਰਦਾ ਗਾਂ ਨੂੰ ਕਰਾਂ ਮੈਂ ਨਾ ਮਾੜੀ ਕਰਕੇ ਦੇਖੋ।
ਖਬਲ ਜੇ ਮਤਲਬ ਅੰਦਰ ਰੱਖ ਦਿਓ ਠੀਕ ਹੈ ਉਹ ਹੋ ਗਈ ਸੀ ਉਹਦੇ ਨਾਲ ਹੋਈ ਹੋਗਾ ਟੂਲ ਜਿਹਾ ਪਿਆ ਨਾ ਹੋ ਗਈ ਉਹ ਵਾਹ ਇੱਧਰ ਲਾਉਂਦਾ ਹੋਰ ਕਿੱਥੇ ਮੇਰੀ ਗੱਲ ਸੁਣੋ ਮੈਂ ਸ਼ਾਮੀ ਆਉਣਾ ਵਾ ਜਾਂ ਤੇ ਇੱਧਰ ਕਰ ਦੋ ਜਾਂ ਕਿ ਕਰ ਦੋ ਬਰਫ ਸਾਫ ਕਰਨ ਵਾਲੇ ਨੇ ਆਉਣਾ ਨਾ ਚੱਕ ਵਾਲੇ ਨੂੰ ਪੱਕਾ ਹੀ ਲਾ ਕੇ ਨਹੀਂ ਤੇ ਜੇ ਆਹ ਗੱਡੀ ਨਿਕਲਦੀ ਹੈ ਤੇ ਗਾੜੀ ਕਰ ਦੋ ਅੱਗੇ ਜਿੱਥੇ ਹੁੰਦੀ ਆ ਤੇ ਨਹੀਂ ਜਾਣੀ ਗੱਡੀ ਇਹਦੇ ਕਿਤੇ ਕਿੱਦਾਂ ਤਾਂ ਨਹੀਂ ਹੋਇਆ ਲੇਟ ਤਾਂ ਨਹੀਂ ਹੋਇਆ ਨਹੀਂ ਇਹ ਹੈਗੇ 8 ਮਿੰਟ ਦੇ ਕੋਲ ਹੋਈ ਵਾਲੀ ਚੀਜ਼ ਨਹੀਂ ਤਾਂ ਨਿਕਲ ਗਿਆ ਆਲ ਵੀ ਡਰਾਈਵਾਂ ਦਾ ਫਾਇਦਾ ਵਾ ਇਹ ਤੇ ਗੱਡੀ ਨਹੀਂ ਵੀ ਉਹ ਤਾਂ 2 ਵੀਲ ਡਰਾਈਵ ਉਹ ਵੀ ਫਰੰਟ ਇਹ ਹੁਣ ਜੇ ਮੈਂ ਲੈ ਆ ਰਹੀ ਉਹ ਬਾਲ ਜੂ ਨਹੀਂ ਆਉਂਦੀ ਹਾਂ ਇੱਥੋਂ ਨਿਕਲ ਗਈ ਰੋਡ ਤੋਂ ਸਿੱਧੀ ਚੱਲ ਗਈ ਆ ਚੱਲ ਜੂਗਾ ਹਾਂ ਬਸ ਰੇਸ ਵੱਧ ਰੱਖਿਓ ਥੋੜੀ ਇਹੋ ਹੀ ਰੋਡ ਹੈ ਆਪਣੀ ਬਾਕੀ ਤੇ ਅਗਲੀ ਸਾਫ ਹੋਣੀ ਆ ਹਾਂ ਮੈਨੂੰ ਆਇਆ
ਹਾਂਜੀ ਫਿਰ ਵੇਖਿਆ ਬਰਫ਼ ਦਾ ਗੰਦ, ਮਹਾਂ ਹੀ ਨਿਕਲੀ ਕਾਰ, ਮਹਾਂ ਹੀ। ਹਾਈ ਹੋਈ ਪਹਿਲਾਂ ਇੱਕ ਕਾਰ ਫਸੀ, ਹੁਣ ਆ ਦੂਜੀ। ਸ਼ੁਕਰ ਹੈ ਰਿਕਾਰਡਿੰਗ ਅਜੇ ਤੱਕ ਚੱਲਣ ਦੀ ਆ। ਹੁਣ ਆਹ ਸੜਕ ਤੋਂ ਵੀ ਲੈ ਕੇ ਜਾਣੀ ਬੜੀ ਔਖੀ ਆ, ਇਹਦਾ ਵੀ ਪੰਗਾ ਕਰਨਾ ਪੈਣਾ ਮੈਨੂੰ। ਕੈਮਰਾ ਮੈਨੂੰ ਪਤਾ ਨਹੀਂ ਵਾਟਰਪ੍ਰੂਫ ਹੈਗਾ ਕਿ ਨਹੀਂ ਹੈਗਾ, ਤੇ ਇਹ ਨਾ ਹੋਵੇ ਮੈਂ $700 ਨੂੰ ਅੱਗ ਲਾਈ ਹੋਵੇ ਬਰਫ਼ 'ਚ ਕੈਮਰਾ ਰੱਖ ਕੇ। ਹੈਪੀ ਸਿੰਘ ਵੇਖਿਆ ਫਿਰ ਆਉਣਾ ਕੈਨੇਡਾ? ਇਹ ਬੜੇ ਬਰਫ਼ ਦੇ ਤੇ। ਹਾਂਜੀ ਹੁਣ ਆਪਾਂ ਕਰਦੇ ਹਾਂ ਗੱਲਬਾਤ। ਤੇ ਲੇਟ ਮੈਂ 10 ਮਿੰਟ ਲੇਟ ਹੋ ਚੁੱਕਾ ਆ, 10 ਵਜੇ ਪਹੁੰਚਣਾ ਸੀ। ਪਹਿਲਾਂ ਉਹ ਵੀਰ ਦੀ ਗੱਡੀ ਕੱਢੀ ਆ, ਚੇਤਾ ਆਇਆ ਮੈਨੂੰ ਵਾਈਪਰਸ ਤੇ ਡਾਊਨ ਕੀਤੇ ਹੀ ਨਹੀਂ ਆ। ਵਾਈਪਰ ਅਟਰੈਕਸ਼ਨ ਕੰਟਰੋਲ ਇੱਕ ਬਟਨ ਹੁੰਦਾ ਵਾ ਕਾਰ ਦੇ ਵਿੱਚ, ਉਹਨੂੰ ਆਫ ਕਰਕੇ ਫਿਰ ਟਰਾਈ ਕਰੋ ਜੇ ਤੁਹਾਡੀ ਗੱਡੀ ਅੜਦੀ ਆ ਕਿਤੇ ਤੇ। ਉਹਦੀ ਵਜ੍ਹਾ ਇਹ ਆ ਵੀ ਟਰੈਕਸ਼ਨ ਕੰਟਰੋਲ ਜਿਹੜਾ ਬਟਨ ਹੈ ਨਾ, ਉਹ ਗੱਡੀ ਦੀ ਟਾਇਰਾਂ ਨੂੰ ਜਦੋਂ ਰੋਡ ਤੇ ਗ੍ਰਿਪ ਨਹੀਂ ਮਿਲਣ ਦੀ ਤੇ ਉਹ ਇੰਜਨ ਦੀ ਪਾਵਰ ਟ੍ਰਾਂਸਫਰ ਕਰਨਾ ਬੰਦ ਕਰ ਦਿੰਦਾ, ਤੇ ਉਹ ਬਟਨ ਬੰਦ ਹੋਣਾ। ਕਾਰ 3000 RPM ਤੇ ਆ ਸੜਕ ਤੇ। ਸਪੀਡ ਬ੍ਰੇਕਰ ਵੀ ਅੱਗੇ ਆ ਗਏ ਤੇ ਮੋੜ ਵੀ ਨਹੀਂ ਪਤਾ ਕਿੱਦਾਂ ਕੱਟਿਆ ਜਾਣਾ। ਆ ਬਸ ਆਹ ਵਾਲੀਆਂ ਗਲੀਆਂ ਕਲੀਅਰ ਹੋ ਜਾਣ ਨਾ, ਫਿਰ ਅੱਗੇ ਮੈਨੂੰ ਲੱਗਦਾ ਬੱਸ ਸਾਫ਼ ਕੀਤੀ ਹੋਊਗੀ ਅੱਗੇ। ਉਹ ਅਗਲੇ ਫਿਰ ਦੂਜੀਆਂ ਗਲੀਆਂ, ਆ ਮੇਨ ਗਲੀ ਨਹੀਂ ਨਾ ਹੈਗੀ। 3000 RPM ਤੇ ਕਾਰ ਆ ਇਹ, 3000 RPM ਤੇ ਇਹ 20 ਦੀ ਸਪੀਡ ਤੇ ਜਾਣ ਦੀ ਗੱਡੀ। ਸਟਾਪ ਸਾਈਨ ਤੇ ਮੈਂ ਰੁਕਣ ਦੀ ਕੋਸ਼ਿਸ਼ ਵੀ ਨਹੀਂ ਕਰ ਸਕਦਾ, ਤੇ ਗੱਡੀ ਖੜ ਜਾਣੀ ਆ। ਤੇ ਇਹ ਮੇਰੀ ਕਾਰ ਹੈਗੀ ਆ ਰਾਈਟ ਨਾਓ ਹੈਗੀ ਆ ਫਰੰਟ ਵੀਲ ਡਰਾਈਵ, ਨਾ ਇਹ ਆਲ ਵੀਲ ਡਰਾਈਵ ਹੈ, ਨਾ ਇਹ ਪਿਛਲੇ ਵੀਲ ਇਹਦੇ ਚੱਲਦੇ ਇਨ ਦ ਸੈਂਸ ਪਾਵਰ ਪਿਛਲੇ ਵੀਲਾਂ ਤੇ ਨਹੀਂ ਹੈਗੀ। ਤੇ ਗੱਡੀ ਪੂਰੀ ਸਕਿਡ ਕਰਨ ਦੀ ਰੋਡ ਦੇ ਵਿੱਚ। ਅਗਲਾ ਸ਼ੀਸ਼ਾ ਵੀ ਸਾਫ਼ ਨਹੀਂ, ਅੱਗੇ ਪਾਣੀ ਪਿਆ ਹੋਇਆ ਤੇ ਵਾਈਪਰਸ ਦੇ ਬਰਫ਼ ਜੰਮੀ ਹੋਈ ਆ। ਮੈਂ ਬਸ ਰੱਬ ਦੇ ਸਹਾਰੇ ਹੀ ਚੱਲਣ ਡਿਆ। ਗਲਤੀ ਕੀਤੀ ਉਹ ਬਾਈ ਨੂੰ ਕਹਿ ਦੇਣਾ ਸੀ ਕਿ ਮੈਨੂੰ ਛੱਡ ਆ, ਕੰਮ ਤੇ ਮੇਰਾ ਆ 5 ਮਿੰਟ ਦੀ ਦੂਰੀ ਤੇ, ਐਵੇਂ ਗੱਡੀ ਕੱਢਣ ਦਾ ਟਾਈਮ ਲਿਆ। ਜੈਕਟ ਮੈਂ ਪਾਈ ਆ ਬਾਹਰ -7 ਆ ਤੇ ਫੀਲਸ ਲਾਈਕ -20 ਆ, ਪਰ ਅੰਦਰ ਮੈਨੂੰ ਫੁੱਲ ਹੀ ਪਸੀਨੇ ਆਉਣ ਡੇ ਆ। ਜਿਹੜਾ ਵੀ ਵੇਖਣ ਡਿਆ ਕਮੈਂਟ ਸੈਕਸ਼ਨ 'ਚ ਦੱਸੋ ਜਿਹੜਾ ਕੈਨੇਡਾ ਦੇ ਵਿੱਚ ਆ, ਕਿ ਤੁਹਾਡੇ ਵੱਲ ਵੀ ਇਹੋ ਹਾਲ ਆ। ਕਮਲ ਦੱਸਣ ਡਿਆ ਸੁਸੈਂਟ ਮੈਰੀ, ਉਹਨੇ ਵੀ ਸਨੈਪ ਪਾਈ ਸੀ ਕਿ ਫੁੱਲ ਹੀ ਬਰਫਾਂ ਭਰੀਆਂ ਪਈਆਂ ਆ। ਫਿਨਿਸ਼ਡ ਵਰਕਆਊਟ, ਘੜੀ ਨੇ ਕਹਿਤਾ ਵਰਕਆਊਟ ਤੁਹਾਡਾ ਅੱਜ ਦਾ ਕੰਪਲੀਟ ਹੋ ਗਿਆ ਵਾ। ਉਹ ਬੱਲੇ ਓਏ ਚੱਲ। ਦਿਮਾਗ 'ਚ ਇਹ ਹੁੰਦਾ ਪਿਆ ਕਿ ਟਿਮ ਹਾਰਟਨ ਦਾ ਸਟਾਪ ਲੈ ਕੇ ਰਿਸਕ ਲਿਆ ਜਾਵੇ ਕਿ ਨਹੀਂ। ਡਰਾਈਵੇ ਤੇ ਕਾਈਂਡ ਆਫ ਫੁੱਲ ਜਿਹੀ ਆ, ਰਿਸਕ ਲੈਣਾ ਤੇ ਬੰਦਾ ਤੇ ਹੈਗਾ ਵਾ। ਰੋਡ ਤੋਂ ਜਾਂਦਾ ਵਾ, ਅੰਦਰ ਪਾਰਕਿੰਗ ਲਾਟ 'ਚੋਂ ਨਹੀਂ ਜਾਂਦਾ। ਤੁਹਾਡਾ ਬੜਾ ਹੋ ਜੇ ਤੇ ਸੜਕ ਹੋਰ ਗੰਦੀ ਪਈ ਆ। ਗੰਦੀ ਤਾਂ ਨਹੀਂ ਕਰਦੀ, ਨਹੀਂ ਚੱਲਣ ਡਿਆ ਕੰਮ। ਉਹ ਪਾਣੀ ਅੰਦਰ ਹੋ ਗਿਆ ਸਾਰਾ। ਟਿਮ ਹਾਰਟਨਸ ਦਾ ਡਰਾਈਵ ਥਰੂ ਤੇ ਸਾਫ ਹੀ ਪਿਆ ਆ, ਲੰਘਣ ਜੋਗਾ ਹੀ ਆ। ਬ੍ਰੇਕਾਂ ਇੱਥੇ ਬ੍ਰੇਕਾਂ ਲਾਉਣੀਆਂ ਵੀ ਔਖੀਆਂ ਹੋ ਜਾਂਦੀਆਂ ਸਿਆਲ ਦੇ ਵਿੱਚ, ਕਿਉਂਕਿ ਸਨੋ ਟਾਇਰ ਹੋਣ ਦੇ ਬਾਵਜੂਦ ਵੀ ਗੱਡੀ ਸਕਿੱਟ ਕਰ ਜਾਂਦੀ ਜਦੋਂ ਆਈਸ ਹੋਵੇ ਜਾਂ ਜਦੋਂ ਪਾਣੀ ਵਗੈਰਾ ਹੋਵੇ।
how are you? Good. How are you doing? I'm good, thanks for asking. I need 1 medium French vanilla, please. Sure. Anything else? No, that's it. Thank you. Perfect. ਤੇ ਬਰਫ਼ ਦੇ ਵਿੱਚ ਇੱਕ ਹੋਰ ਘਾਟਾ ਕਿ ਇੰਨੀ ਨਹੀਂ ਤੇ ਬਰਫ਼ ਇਕੱਠੀ ਹੋ ਜਾਂਦੀ ਆ ਤੇ ਜਿਹੜੇ ਕਰਬ ਆ ਕਹ ਲੋ ਡਿਵਾਈਡਰ ਆ ਛੋਟੇ ਮੋਟੇ ਨੀਵੇਂ ਨੀਵੇਂ ਉਹਨਾਂ ਦੇ ਉੱਤੇ ਤੇ ਗੱਡੀਆਂ ਨੀਵੀਆਂ ਆਮ ਹੀ ਚੜ ਜਾਂਦੀਆਂ ਤੇ ਵੱਡੀਆਂ ਨੂੰ ਤੇ ਚੱਲ ਕੋਈ ਦਿੱਕਤ ਨਹੀਂ ਨੀਵੀਆਂ ਦੇ ਤੇ ਬੰਪਰ ਟੁੱਟ ਜਾਂਦੇ ਰੌਕਰ ਬੈਂਡ ਹੋ ਜਾਂਦੇ ਹਾਂ ਅੱਜ ਦੀ ਐਕਸਰਸਾਈਜ਼ ਕੰਪਲੀਟ ਹੋ ਗਈ 10:15 ਹੋ ਚੁੱਕੇ ਆ 10:30 ਤੋਂ ਪਹਿਲਾਂ ਪਹੁੰਚ ਜਾਊਂਗਾ 10:20 ਦੇ ਆਸ-ਪਾਸ ਵੀ ਹੋ ਸਕਦਾ ਪਹੁੰਚ ਜਾਵਾਂ ਮੋਮ ਆਹ ਮੈਂ ਕੈਮਰਾ ਲਾਇਆ ਮੈਂ ਵੀਡੀਓ ਬਣਾਉਂਦਾ ਪਿਆ ਵੀਡੀਓ ਪਾਉਂਗਾ ਕੱਲ ਰਾਤੀ ਫੁੱਲ ਹੀ ਪੰਗਾ ਬਰਫ਼ ਦਾ ਤੇ ਆ ਮੇਰੀ ਵੀਡੀਓ ਵੀ ਕੰਡੀ 1 ਮਿੰਟ ਮੈਂ ਇੱਥੇ ਪੇ ਕਰਨਾ ਹੋਰ ਵੀਰੇ ਕੀ ਹਾਲ ਆ ਸਤਿ ਸ਼੍ਰੀ ਅਕਾਲ ਭਾਜੀ ਵਧੀਆ ਵਧੀਆ ਤੁਸੀਂ ਸੁਣਾਓ ਜਿੰਨੇ ਵਲੌਗ ਜਾਣਾ ਇੱਧਰ ਆ ਜਾਓ ਥੋੜਾ ਜਿਹਾ ਮੂੰਹ ਵਿਖਾ ਦਿਓ ਭਾਜੀ ਸਾਰਿਆਂ ਨੂੰ ਹੈਲੋ ਕਹੋ ਤੂੰ ਵੀ ਬਹੁ ਇੱਧਰ ਆ ਤੂੰ ਵੀ ਕਹਿ ਬਹੁ ਇੱਧਰ ਆ ਛੇਤੀ ਆ ਹੈਲੋ ਕਹਿ ਸਬਸਕ੍ਰਾਈਬਰਸ ਨੂੰ ਆਓ ਵੇ ਕੈਮਰਾ ਲੱਗਾ ਕਹਿ ਇੱਥੇ ਪੈਸੇ ਦੇਤੇ ਮੈਂ ਪੈਸੇ ਦੇਤੇ ਆ ਨਹੀਂ ਯਾਰ ਹਾਏ ਬ੍ਰੇਕਾਂ ABS ਬ੍ਰੇਕਾਂ ਨਾ ਇੱਥੇ ਜਦੋਂ ਬਰਫ਼ ਹੁੰਦੀ ਨਾ ਸਕਿੱਟ ਕਰਦੇ ਤੇ ਬ੍ਰੇਕਾਂ ਦੇ ਉੱਤੇ ਫੀਲ ਹੁੰਦੀ ਪੂਰੀ ਕਿ ਪਿਸਟਨ ਜਿਹੜਾ ਵਾ ਨਾ ਉਹ ਛੱਡ ਕੇ ਲਾਉਂਦਾ ਪਿਆ ਬ੍ਰੇਕਾਂ ਹਾਂਜੀ ਕੀ ਗੱਲ ਕਰਨ ਦੇ ਆਪਾਂ ਹਾਂਜੀ ਦੱਸੋ ਤੁਸੀਂ ਦੱਸੋ ਬਸ ਕੁਛ ਨਹੀਂ ਜੀ 10:20 ਤੇ ਮੈਂ ਪਹੁੰਚ ਗਿਆ ਅੱਜ ਲੇਟ ਹੋ ਗਏ ਜੋ ਉਹ ਬਰਫ਼ ਸਾਫ਼ ਕਰਨ ਦੇ ਵਿੱਚ ਪਹਿਲਾਂ ਉਹਦੀ ਗੱਡੀ ਕਢਾਈ ਤੇ ਜਦੋਂ ਉਹ ਅੰਦਰ ਮੈਂ ਉਹ ਨਾ ਗੱਡੀ ਨਿਕਲਣ ਨਹੀਂ ਡਈ ਤੇ ਫਿਰ ਉਹਨੂੰ ਮੈਂ ਕਿਹਾ ਦੂਜੀ ਕਾਰ ਨੂੰ ਰੱਸੀ ਬੰਨ੍ਹ ਕੇ ਤੇ ਖਿੱਚ ਲੈਂਦੇ ਆ ਪਿੱਛੇ ਨੂੰ ਉਹ ਦੂਜੀ ਕਾਰ ਬਾਹਰ ਹੀ ਤੇ ਨਾਲੇ ਦੂਜੀ ਆਲ ਵੀਲ ਡਰਾਈਵ ਸੀ ਤੇ ਜਿਹੜੀ ਇਹ ਵਾਲੀ ਓਏ ਹੋਏ ਇੱਥੇ ਗੱਡੀ ਫਸ ਜਾਣੀ ਨਿਕਲ ਬੱਸ ਬਣ ਗਈ ਗੱਲ ਧਿਆਨ ਨਾਲ ਸ਼ਾਮਾਂ ਤੱਕ ਜਾਂਦੀ ਹੋ ਜਾਣੀ ਬਰਫ਼ ਪਹੁੰਚ ਗਏ ਆ ਨਾ ਕੋਈ ਨਹੀਂ ਵਾਪ ਗੱਡੀ ਲਾ ਕੇ ਚੱਲ ਜਾਾਂਗੇ ਇੱਥੇ ਆ ਸ਼ਾਮਾਂ ਤੱਕ ਜਿਆਦੇ ਭਾਰ ਬਣ ਜਾਣੇ ਚਲੋ ਜੀ ਤੇ ਪਾ ਲਓ ਸੱਚੀ ਠੀਕ ਹੈ ਦੋਸਤੋ ਇਹ ਹੀ ਵੀਡੀਓ ਕਿੱਦਾਂ ਦੀ ਲੱਗੀ ਆਪਣੇ ਵਿਚਾਰ ਮੈਨੂੰ ਦੱਸੋ ਤੇ ਮੇਰਾ ਮੰਨਣਾ ਵਾ ਵੀ ਬਿਨਾ ਐਡਿਟਡ ਹੀ ਵੀਡੀਓ ਪਾ ਦਾਂ ਸਿੱਧੀ ਦੀ ਸਿੱਧੀ ਕਿ ਕੀ ਚੱਲਣ ਡਿਆ ਵਾ ਤੇ ਹਾਂ ਬਸ ਠੀਕ ਆ ਜੀ ਕੰਮ ਤੇ ਮੈਂ ਪਹੁੰਚ ਗਿਆ ਵਾਂ ਤੁਹਾਡੇ ਕੋਈ ਸਵਾਲ ਸੁਝਾਅ ਹੋਣੀ ਆ ਕਿਸੇ ਨੂੰ ਹੈਲਪ ਚਾਹੀਦੀ ਆ ਜਾਂ ਕਿਸੇ ਨੇ ਆਪਣੇ ਫੋਨ ਲੈਪਟਾਪ ਕੋਈ ਵੀ ਇਲੈਕਟ੍ਰੋਨਿਕ ਡਿਵਾਈਸ ਫਿਕਸ ਕਰਾਉਣਾ ਵਾ ਗੇਮਿੰਗ ਕੰਸੋਲਸ ਕੰਟਰੋਲਰਸ HDMI ਪੋਰਟਸ ਜਾਂ ਮਦਰਬੋਰਡ ਰਿਪੇਅਰ ਕਰਾਉਣੀ ਆ ਯੂ ਕੈਨ ਕੰਟੈਕਟ ਮੀ ਮੈਨੂੰ ਸੰਪਰਕ ਕਰ ਸਕਦੇ ਹੋ 2499793995 ਮੇਰਾ ਨੰਬਰ ਆ ਤੇ WhatsApp ਗਰੁੱਪ ਜੁਆਇਨ ਕਰ ਲਓ ਜਿਨ੍ਹਾਂ ਨੇ ਇੰਡੀਆ ਤੋਂ ਆਉਣਾ ਉਹਨਾਂ ਨੂੰ ਕੋਈ ਰਾਈਡਸ ਚਾਹੀਦੀਆਂ ਜਾਂ ਫਿਰ ਰੈਂਟ ਤੇ ਰੂਮ ਚਾਹੀਦਾ ਗਰੁੱਪ ਸਟੂਡੈਂਟ ਹੈਲਪਸ ਦਾ ਡਿਸਕ੍ਰਿਪਸ਼ਨ 'ਚ ਲਿੰਕ ਆ ਜੁਆਇਨ ਕਰ ਸਕਦੇ ਹੋ ਸੋ ਮੈਂ ਵੀਡੀਓ ਨੂੰ ਇੱਥੇ ਹੀ ਐਂਡ ਕਰਦਾ ਵਾਂ ਕਾਫੀ ਲੰਬੀ ਵੀਡੀਓ ਬਣ ਗਈ ਆ ਮਿਲਦੇ ਆ ਨੈਕਸਟ ਵੀਡੀਓ ਵਿੱਚ ਬਾਏ ਟਾਟਾ ਸੀ ਆ